ਵਾਲੇ ਦਾ ਗੀਤ ਹੁਣ ਆਉਣਾ ਹੀ ਆ ਆ ਖੜਿਆ, ਤੁਸੀਂ ਉਦੋਂ ਦੇਖਿਓ ਕਿ ਮੈਨੂੰ, ਮੈਂ ਕਹਿੰਦਾ ਕਿ ਯੂਟਿਊਬ ਬਲੌਕ ਹੋ ਜਾਣੀ ਆ, ਜਾਮ ਕਰ ਦੇਣੀ ਆ ਜਦੋਂ ਇਹ ਗੀਤ ਨੇ, ਮੈਂ ਕਹਿੰਦਾ ਚਰਚਾ ਹੋਣੀ ਆ, ਕੰਪਨੀ ਦੀ ਛੇੜਤੀ ਹੋਣੀ ਆ ਇੰਡਸਟਰੀ ਦਾ ਵਿੱਚ ਦਾ ਵਿੱਚ ਦੇਖੋ। ਔਰ ਇਹ ਵੀ ਸੰਦੀਪ ਇੱਕ ਆਫ ਦਾ ਰਿਕਾਰਡ ਇਹ ਗੱਲ ਆ ਕਿ ਕਈ ਬੰਦਿਆਂ ਦੇ ਵੱਲੋਂ ਜਿਹੜੇ ਆਪਣੇ, ਮੈਂ ਆਰਟਿਸਟ ਨਹੀਂ ਬਹੁਤ ਕਹੂੰਗਾ ਕਿਉਂਕਿ ਜਿਹੜਾ ਵੱਡਾ ਆਰਟਿਸਟ ਹੁੰਦਾ ਨਾ, ਜਿਹੜਾ ਬਿਲਕੁਲ ਇੱਕ ਪਿਓਰ ਆ, ਓਨੈਸਟਲੀ ਚੱਲਦਾ, ਉਹਨੂੰ ਫਰਕ ਨਹੀਂ ਪੈਂਦਾ ਹੈ ਨਾ, ਉਹ ਆਪਣੀ ਚਾਲ ਚੱਲੀ ਜਾਂਦਾ ਬਿਲਕੁਲ। ਪਰ ਕਈ ਬੰਦਿਆਂ ਦੇ ਵੱਲੋਂ ਕਹਿੰਦੇ ਆਪਣੇ ਗੀਤ ਰੋਕ ਦਿੱਤੇ ਗਏ ਨੇ, ਕਿ ਸਿੱਧੂ ਦੇ ਫਾਦਰ ਦੇ ਵੱਲੋਂ ਇਹ ਚੀਜ਼ ਕਹਿ ਦਿੱਤੀ ਗਈ ਆ ਕਿ ਅਸਾਂ ਇੱਕ ਗੀਤ ਆ ਰਿਹਾ ਸਿੱਧੂ ਮੂਸੇਵਾਲਾ ਦਾ, ਉਹ ਕਹਿੰਦੇ ਕਿ ਹੁਣ ਹਨੇਰੀ ਚੱਲਣੀ ਆ, ਮਾੜਾ ਜਿਹਾ ਪਾਸੇ ਹੋ ਜਾਈਏ ਤੇ ਜਰਾ ਥੋੜਾ ਜਿਹਾ ਮਾਹੌਲ ਸ਼ਾਂਤ ਹੋ ਲੈਣ। ਉਹ ਜਿਵੇਂ ਉਹ ਨਹੀਂ ਕਹਿੰਦੇ ਜਿਵੇਂ ਟਰਾਲੇ ਨੂੰ ਵੇਖ ਕੇ ਕੋਈ ਕਾਰ ਥੱਲੇ ਲਾਹ ਲੈਂਦਾ। ਹਾਂ ਬਿਲਕੁਲ ਸਹੀ ਗੱਲ, ਤੇ ਉਹੀ ਗੱਲ ਮੈਨੂੰ ਮੈਨੂੰ ਲੱਗਦਾ ਕਿ 88 ਟਾਇਰਾ ਘੋੜਾ ਸੀ ਸਿੱਧੂ ਮੂਸੇਵਾਲਾ। ਸਰਕਾਰ